सब तो पहला फतेह अर्ज करिए, वाहेगुरु जी का खालसा वाहेगुरु जी की फतेह। अज दे प्रोग्राम विच बाबा शेख फरीद जी दे पवित्र जीवन अते उन्हां द्वारा समुची मानवता नूं दित्ती सिक्ख्या संबंधी विचारां करन लई हाजिर होए हां। बाबा फरीद जी दे समुचे जीवन तो गुरु दे चरणी लग के निरस्वार्थ सेवा करन दी प्रेरणा मिलदी है। बाबा फरीद जी दा जन्म शेख जमालोद्दीन औलिया दे घर माता मरियम दी कुखों 1173 ईस्वी नूं पिंड खोतवाल पाकपटन विच होया। बाबा फरीद जी दी माता बड़े धार्मिक विचारां वाली औरत सी, कुदरती सी रब्बी रंग विच रंगी माता तों पुत्र नूं वी भगती भाव वाले संस्कार मिलदे। मां ने हमेशा परमात्मा दी वडियाई करनी। एक दिन माता मरियम अपने पुत्र नूं कहण लगी, पुत्रा तू भी अल्लाह दी बंदगी करया कर, ए मनुखा जन्म मिलिया ही भगती करन लई है। बचपन अवस्था तोतली जबान विच्चों प्यार भरे बोल निकले, माता भगती करन बदले अल्लाह की दिंदा है। मां ने अपने पुत्र दे सवाल तो खुश होके अपने लाल नूं गोद विच लैके जिवें जवाब देना शुरू किया, हरदेव कवीशर दी कलम तो लाल बाई वाले जथे वालों इउं बेनती की जा रही है। माता मरियम बोल दी सुन पुत्र दी बात, करिए बंदगी खुदा दी शक्कर मिले सगात। तोता ले जबां दे यार जा दे कच्चे नो, गोदा लैके माता सामा जाऊंदी बच्चे नो। ओ तेरी गल बच्चे आहरान करगी, अल्लाह देवे शक्कर शहद वारगी। लागदा नतीजा सही लाई जागदा, खेड़ जू बगीचा आसा वाले बागदा। जमा दी मामता खुशी ना पारगी, अल्लाह देवे शक्कर शहद वारगी। भगती तो बिना जिंदगी अधूरी है, सोचना ए हार बंदे लई जरूरी है। पहला बड़े आता माका सट जारगी, अल्लाह देवे शक्कर शहद वारगी। ओ दुख सुख विच जो भी चेते करदा, मालक हर एक जगह रखे पारदा। योदी कुल सामा जोगार जसारगी, अल्लाह देवे शक्कर शहद वारगी। भई हुकम च कुल जो तकन अखां वेंगे, सानी ना कोई ओदा होए योदे लखां वेंगे। मान पौंदी जिंदा जो खुदा तों डरगी, अल्लाह देवे शक्कर शहद वारगी। दारश च ओदे आ खुशिया मुल वेंगे, खंड गोड़ शायद ना खुदा दे तल्ला वेंगे। चखण ओ जिन्ना ते महेरा वारगी, अल्लाह देवे शक्कर शहद वारगी। फेरा मेला जांदी ओ आसाल योकती, मिटे आवागा वाणा थे आजे मोकती। भाव सिंद जिंदड़ी ना माणी तारगी, अल्लाह देवे शक्कर शहद वारगी। शब्दा नू कड्डन जबानों तो लके, राज सुखा काफी सणाउंदे बोल के। सुन के सरोते आंधी छाती ठारगी, अल्लाह देवे शक्कर शहद वारगी। मां ने कहा, मेरे लाल भगती करन वाले नू परमात्मा मिठी मिठी शक्कर दिंदा है। शक्कर दे लालच विच बाबा जी मसला विछा के रजाना कुछ समा भगती करन लई बैठ दे। मां ने चोरी चोरी मसले हेठ शक्कर दी पुड़ी रख देनी ताकि मेरे पुत्र दा परमात्मा प्रति विश्वास बनिया रहे। बाबा जी शक्कर खा के बड़े खुश हुंदे। एक दिन मां शक्कर रखनी भुल गई, जदों बाबा जी ने मसला चुकया ता उस दिन सचमुच खुदा वालों रखी हुई शक्कर बाबा जी नूं मिली, जिस नूं खा के बाबा फरीद जी अपनी मां नूं कहन लगे, माता अज वाली शक्कर पहला नालों भी मिठी है। माता कहन लगी, पुत्रा ओ परमात्मा बड़ा मेहरबान है,
ਉਹਦੇ ਦਰਸ਼ਨ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੇ ਨੇ, ਪਰ ਮੇਰੇ ਲਾਲ ਜੋ ਆਨੰਦ ਉਹਦੇ ਦਰਸ਼ਨਾਂ ਵਿੱਚ ਹੈ, ਇਹ ਸ਼ੱਕਰ ਦੀ ਮਿਠਾਸ ਉਹਦੇ ਤੁਲ ਕੁਝ ਵੀ ਨਹੀਂ। ਬਸ ਫਿਰ ਕੀ ਸੀ, ਅੱਲਾ ਦੇ ਦਰਸ਼ਨਾਂ ਦੀ ਤਾਂਗ ਬਾਬਾ ਜੀ ਦੇ ਜੀਵਨ ਦਾ ਨਿਸ਼ਾਨਾ ਬਣ ਗਿਆ। ਭੁੱਖੇ ਰਹਿ ਕੇ ਪਰਮਾਤਮਾ ਦੇ ਵਿਯੋਗ ਵਿੱਚ ਵਿਰੋਹ ਦੀਆਂ ਪੀੜਾਂ ਸਹਾਰਦਿਆਂ ਪੂਰੇ 36 ਸਾਲ ਗੁਜ਼ਰ ਗਏ। ਦੁਨੀਆਂ ਵੱਲੋਂ ਅਪਰਾਮ ਹੋ ਕੇ ਜੰਗਲ ਵਿੱਚ ਵਾਸਾ ਕਰ ਲਿਆ, ਸਰੀਰ ਸੁੱਕ ਕੇ ਖਰ ਸੁੱਕ ਦਰਖਤ ਵਾਂਗ ਹੋ ਗਿਆ। ਇੱਕ ਲੱਕੜਹਾਰਾ ਜਿਸ ਦਾ ਕੰਮ ਸੀ ਸੁੱਕੀ ਲੱਕੜ ਕੱਟ ਕੇ ਕੋਲੇ ਬਣਾ ਕੇ ਵੇਚਣਾ, ਬਾਬਾ ਫਰੀਦ ਜੀ ਨੂੰ ਸੁੱਕੀ ਲੱਕੜ ਸਮਝ ਕੇ ਨੇੜੇ ਆਇਆ। ਕੰਧ ਕੁਹਾੜਾ ਸਿਰ ਘੜਾ ਬਣ ਕੇ ਸਰ ਲੁਹਾਰ, ਫਰੀਦਾ ਹਉ ਲੋੜੀ ਸਹੁ ਆਪਣਾ ਤੂੰ ਲੋੜੇ ਅੰਗਿਆਰ। ਲੱਕੜਹਾਰਾ ਲੱਗਿਆ ਵਾਰ ਕਰਨ, ਬਾਬਾ ਜੀ ਨੇ ਰੋਕ ਦਿੱਤਾ। ਲੱਕੜਹਾਰਾ ਕਹਿਣ ਲੱਗਾ, ਜੀ ਤੁਸੀਂ ਕੌਣ? ਬਾਬਾ ਜੀ ਕਹਿੰਦੇ, ਭਾਈ ਖੁਦਾ ਦੇ ਬੰਦੇ। ਕਹਿੰਦਾ, ਖੁਦਾ ਦੇ ਦਰਸ਼ਨ ਹੋਏ ਕਿ ਨਹੀਂ? ਬਾਬਾ ਜੀ ਕਹਿੰਦੇ, ਅਜੇ ਨਹੀਂ। ਕਹਿਣ ਲੱਗਾ, ਕੋਈ ਗੁਰੂ ਧਾਰਿਆ ਕਿ ਨਹੀਂ? ਬਾਬਾ ਜੀ ਕਹਿਣ ਲੱਗੇ, ਹਾਲੇ ਤੱਕ ਨਹੀਂ। ਲੱਕੜਹਾਰਾ ਕਹਿਣ ਲੱਗਿਆ, ਬਾਬਾ ਜੀ ਪ੍ਰੇਮ ਦੀ ਮੰਜ਼ਿਲ ਤੇ ਤੁਰਨਾ ਸੌਖਾ ਨਹੀਂ, ਜੇ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ ਤਾਂ ਪਹਿਲਾਂ ਪੂਰੇ ਗੁਰੂ ਦੇ ਚਰਨੀ ਲੱਗ ਕੇ ਸੇਵਾ ਕਰੋ। ਗੁਰ ਸੇਵਾ ਬਿਨ ਭਗਤ ਨਾ ਹੋਈ, ਅਨੇਕ ਯਤਨ ਕਰੇ ਜੇ ਕੋਈ। ਜਿਵੇਂ ਲੱਕੜਹਾਰਾ ਬਾਬਾ ਜੀ ਨੂੰ ਗੁਰੂ ਦੀ ਮਹਾਨਤਾ ਬਾਰੇ ਦੱਸਣ ਲੱਗਾ, ਜਥੇ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ। ਲੱਕੜਹਾਰਾ ਬੋਲਦਾ, ਸੁਣੋ ਲਗਾ ਕਰ ਧਿਆਨ, ਤਾਂ ਮਿਲਦਾ ਪਰਮਾਤਮਾ ਜੇ ਸਤਿਗੁਰ ਬਖਸ਼ੇ ਗਿਆਨ। ਸੁਣ ਕੇ ਗੱਲ ਲੱਕੜਹਾਰਾ ਦੇਵੇ ਜਵਾਬ ਨੂੰ, ਕਰਨੇ ਆ ਦਰਸ਼ ਖੁਦਾ ਦੇ ਲੈਂਦੇ ਖੁਆਬ ਨੂੰ, ਭੁੱਖੇ ਰਹਿ ਕਰੋ ਤਪੱਸਿਆ ਪੀਂਦੇ ਨਾ ਆਬ ਨੂੰ, ਲੱਕੜੀ ਦੇ ਵਾਂਗੂ ਸੁੱਕ ਕੇ ਹੋ ਗਏ ਹੋ ਕਾਲੇ ਜੀ, ਬੀਤ ਗਏ ਬਰਸ ਪਰੀਤਮ ਮਿਲਿਆ ਨਾ ਹਾਲੇ ਜੀ, ਬੀਤ ਗਏ ਬਰਸ ਪਰੀਤਮ। ਹੱਡੀਆਂ ਦਾ ਪਿੰਜਰ ਰਹਿ ਗਿਆ, ਸੁੱਕ ਗਿਆ ਕੁਲ ਮਾਸ ਜੀ, ਆਜੇ ਤੱਕ ਪੂਰ ਚੜੀ ਨਾ ਥੋਡੀ ਅਰਦਾਸ ਜੀ, ਪਪੀਹੇ ਦੀ ਸਾਂਤ ਬੂੰਦ ਬਿਨਾ ਮਿਟਣੀ ਨਾ ਪਿਆਸ ਜੀ, ਕਰਦੇ ਹੋ ਵੇਟ ਸਲਖਣੀ ਕਾੜੀ ਦੇ ਆਉਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ ਮਾਲਕ ਨੂੰ ਪਾਉਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ। ਉਹ ਛੱਡ ਕੇ ਤੇ ਮਾਈ ਬਾਪ ਨੂੰ ਵੱਟ ਲਿਆ ਤੁਸੀਂ ਪਾਸਾ ਜੀ, ਹੋ ਗਏ ਅਪਰਾਮ ਵੇਖ ਕੇ ਜਗਤ ਤਮਾਸ਼ਾ ਜੀ, ਬਿਰਹੋ ਦੀਆਂ ਪੀੜਾਂ ਦੇ ਵਿੱਚ ਵਿਸਰ ਗਿਆ ਹਾਸਾ ਜੀ, ਪੀਆ ਪਰਦੇਸੀ ਹੋਇਆ ਤੜਫ ਦੀ ਆਤਮਾ, ਦਿਲ ਦੀ ਫਰਿਆਦ ਕਿਉਂ ਨੀ ਸੁਣਦਾ ਪਰਮਾਤਮਾ, ਦਿਲ ਦੀ ਫਰਿਆਦ ਤੇਰੀ। ਨੇੜੇ ਸ਼ਰਕ ਦੇ ਨਾਲੋਂ ਮਾਲਕ ਉਹ ਰਹਿੰਦਾ ਹੈ, ਮਾਇਆ ਦੇ ਪਰਦੇ ਕਾਰਨ ਨਜ਼ਰੀ ਨਾ ਪੈਂਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਸੇਵਕ ਲਭ ਲੈਂਦਾ ਹੈ, ਲੋੜ ਹੈ ਪੂਰੇ ਗੁਰ ਦੇ ਚਰਨੀ ਮਨ ਲਾਉਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ ਮਾਲਕ ਨੂੰ ਪਾਉਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ। ਉਹ ਸਤਿਗੁਰ ਬਤਾਉਂਦਾ ਕੈਸੇ ਮਨੁਆ ਬਸ ਕਰਨਾ ਹੈ, ਹੋਮੇ ਦਾ ਭਾਂਬੜ ਮੱਚਦਾ ਅੰਦਰੋਂ ਕਿਵੇਂ ਠਰਨਾ ਹੈ, ਮਾਲਕ ਦੀ ਕਿਰਪਾ ਵਾਲਾ ਕਿਸ ਵਿਧਮੀ ਵਰਨਾ ਹੈ, ਅੰਮ੍ਰਿਤ ਸਰੋਵਰ ਦੇ ਵਿੱਚ ਕਿਵੇਂ ਹੈ ਨਾਈ ਦਾ, ਕਾਮ ਕਰੋ ਦਾ ਲੋਭ ਨੂੰ ਕਿਹੜੀ ਵਿਦ ਟਾਈ ਦਾ, ਕਾਮ ਕਰੋ ਦਾ ਲੋਭ ਨੂੰ। ਭਾਵੇਂ ਲੱਖ ਸੂਰਜ ਚੜ ਜੇ ਭਾਵੇਂ ਸੌ ਚੰਦਾ ਜੀ, ਗੁਰੂ ਗਿਆਨ ਬਾਜੋ ਜੀਵਨ ਹੈ ਅੰਦਾ ਜੀ, ਪੌਣਾ ਜਮਰਾਜ ਗਲੇ ਵਿੱਚ ਉਹਨਾਂ ਦੇ ਫੰਦਾ ਜੀ, ਛੱਡਦੇ ਨਾ ਆਦਤ ਜਿਹੜੇ ਗਫਲਤ ਵਿੱਚ ਸੌਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ ਮਾਲਕ ਨੂੰ ਪਾਉਣ ਦੀ, ਮਿਲਦੀ ਨਾ ਗੁਰ ਬਿਨ ਜੁਗਤੀ। ਉਹ ਸੇਵਾ ਬਿਨ ਨਿਰਮਲ ਹੁੰਦੀ ਬਿਲਕੁਲ ਨਾ ਆਤਮਾ, ਸੇਵਾ ਕਰ ਦਿੰਦੀ ਮਨ ਚੋਂ ਪਾਪਾਂ ਦਾ ਖਾਤਮਾ, ਨਿਰਸਵਾਰਥ ਸੇਵਾ ਸਦਕਾ ਰੀਝੇ ਪਰਮਾਤਮਾ, ਫਾਟਕੜੀ ਜਲ ਵਿੱਚ ਪਾਇਆ ਜਾਂਦਾ ਜਲ ਨਿੱਤਰ ਜੀ, ਸੇਵਾ ਕਰ ਦਿੰਦੀ ਓਵੇਂ ਤਨ ਮਨ ਪਵਿੱਤਰ ਜੀ, ਸੇਵਾ ਕਰ ਦਿੰਦੀ ਓਵੇਂ। ਫੇਰ ਸਮਰੱਥਾ ਆਉਂਦੀ ਗੁਰ ਦੀ ਗੱਲ ਮੰਨਣ ਦੀ, ਗਲਤੀ ਨਾ ਹੁੰਦੀ ਬਿਲਕੁਲ
ਨੇਮ ਨੂੰ ਪੰਨਣ ਦੀ ਆਦਤ ਬਣ ਜਾਂਦੀ ਪੱਕੀ ਵੇਲੇ ਨੂੰ ਬੰਨਣ ਦੀ ਨਿਕਲਦੀ ਵਾਜ ਜਿਸਮ ਚੋਂ ਪੀਆ ਰਜਾਉਣ ਦੀ ਮਿਲਦੀ ਨਾ ਗੁਰਬਿਨ ਜੁਗਤੀ ਮਾਲਕ ਨੂੰ ਪਾਉਣ ਦੀ ਮਿਲਦੀ ਨਾ ਗੁਰਬਿਨ ਜੁਗਤੀ ਉਹ ਬੀਤ ਗਿਆ ਸਮਾਂ ਸਾਂਵਲੈ ਬੀਤ ਗਿਆ ਸਮਾਂ ਸਾਂਵਲੈ ਰਹਿ ਗਿਆ ਜੋ ਬਾਕੀ ਐ ਉਹਨੇ ਵੀ ਤੁਰਦੇ ਰਹਿਣਾ ਸਭਨਾ ਤੋਂ ਆਕੀ ਐ ਮਾਰ ਲੈ ਝਾਤ ਖੋਲ ਕੇ ਜ਼ੇਹਨ ਦੀ ਤਾਕੀ ਐ ਮਾਲਕ ਨਾਲ ਇੱਕ ਮਿਕ ਹੋਈ ਲੱਭ ਲੈ ਕੋਈ ਆਤਮਾ ਹੋਣਾ ਤਾਂ ਇੰਤਜ਼ਾਰ ਦੀਆਂ ਘੜੀਆਂ ਦਾ ਖਾਤਮਾ ਹੋਣਾ ਤਾਂ ਇੰਤਜ਼ਾਰ ਦੀਆਂ ਤੁਰ ਗਿਆ ਸੀ ਲੱਕੜਹਾਰਾ ਅਗਣੀ ਲਾ ਚੱਲਾ ਨੂੰ ਦਰਦ ਵਛੋੜੇ ਵਾਲਾ ਉੱਠਿਆ ਲਾ ਛੱਲਾ ਨੂੰ ਲਿਖਦਾ ਹਰਦੇਵ ਕਵੀਸ਼ਰ ਭਗਤਾਂ ਦੀਆਂ ਗੱਲਾਂ ਨੂੰ ਬਾਬੂ ਨੇ ਦਾਤ ਬਖਸ਼ਤੀ ਕਾਲਮ ਚਲਾਉਣ ਦੀ ਮਿਲਦੀ ਨਾ ਗੁਰਬਿਨ ਜੁਗਤੀ ਮਾਲਕ ਨੂੰ ਪਾਉਣ ਦੀ ਮਿਲਦੀ ਨਾ ਗੁਰਬਿਨ ਜੁਗਤੀ ਗੁਰ ਸਤਿਗੁਰ ਵਾਜੋਂ ਗੁਰ ਨਹੀਂ ਕੋਈ ਨਿਗੁਰੇ ਕਾ ਹੈ ਨਾਉ ਬੁਰਾ ਲੱਕੜਹਾਰੇ ਦੀਆਂ ਗੱਲਾਂ ਸੁਣ ਕੇ ਬਾਬਾ ਜੀ ਦਾ ਕੋਮਲ ਹਿਰਦਾ ਵਿਜੋਗ ਦੀ ਅੱਗ ਵਿੱਚ ਤੜਫ ਉੱਠਿਆ ਜਿਨ੍ਹਾਂ ਨੂੰ ਪ੍ਰੀਤਮ ਦੇ ਮਿਲਦੀਆਂ ਸਦਰਾਂ ਹੋਣ ਉਹਨਾਂ ਨੂੰ ਚੈਨ ਕਿੱਥੇ ਲੱਭਦਿਆਂ ਲਭਾਉਂਦਿਆਂ ਅਜਮੇਰ ਸ਼ਰੀਫ ਜਾ ਪਹੁੰਚੇ ਉੱਥੇ ਰੱਬੀ ਰੰਗ ਵਿੱਚ ਰੰਗੀ ਹੋਈ ਰੂਹ ਖਵਾਜਾ ਕੁਤਬਦੀਨ ਬਖਤਿਆਰੇ ਕਾਕੀ ਦੇ ਚਰਨਾਂ ਦਾ ਆਸਰਾ ਮਿਲ ਗਿਆ ਸੂਫੀ ਫਕੀਰ ਦੀ ਜੌਹਰੀ ਅੱਖ ਨੇ ਹੀਰੇ ਦੀ ਪਛਾਣ ਕਰ ਲਈ ਤੇ ਸੇਵਾ ਬਖਸ਼ ਦਿੱਤੀ ਲੈ ਪੁੱਤਰਾ ਅੰਮ੍ਰਿਤ ਵੇਲੇ ਉੱਠ ਕੇ ਸਾਡਾ ਇਸ਼ਨਾਨ ਕਰਵਾਉਣਾ ਤੇਰਾ ਨਿਤਨੇਮ ਹੋਵੇਗਾ ਮੌਸਮ ਅਨੁਸਾਰ ਠੰਡੇ ਜਾਂ ਗਰਮ ਜਲ ਦਾ ਪ੍ਰਬੰਧ ਕਰਨਾ ਤੇਰੀ ਜ਼ਿੰਮੇਵਾਰੀ ਹੋਵੇਗੀ ਸੇਵਾ ਦੋ ਕਿਸਮ ਦੀ ਹੋਇਆ ਕਰਦੀ ਹੈ ਇੱਕ ਹੈ ਗਰਜ ਦੀ ਸੇਵਾ ਕਿਸੇ ਦੁਨਿਆਵੀ ਪਦਾਰਥ ਦੀ ਪ੍ਰਾਪਤੀ ਲਈ ਸੇਵਾ ਕਰਨੀ ਇੱਕ ਹੈ ਨਿਰਸਵਾਰਥ ਸੇਵਾ ਇਹ ਸੇਵਾ ਹੀ ਮੁਕਤੀ ਦੇ ਦੁਆਰੇ ਤੱਕ ਲੈ ਕੇ ਜਾਂਦੀ ਹੈ ਸੇਵਕ ਕਉ ਸੇਵਾ ਬਣਿਆਈ ਹੁਕਮ ਬੂਝ ਪਰਮ ਪਦ ਪਾਈ ਬਾਬਾ ਫਰੀਦ ਜੀ ਜਿਵੇਂ ਆਪਣਾ ਨਿਤਨੇਮ ਨਿਭਾਉਂਦੇ ਹੋਏ ਆਪਣੇ ਗੁਰੂ ਦੇ ਚਰਨਾਂ ਦੀ ਸੇਵਾ ਕਮਾਉਣ ਲੱਗੇ ਬਾਬੂ ਰਜਬ ਅਲੀ ਖਾਨ ਸਾਹੋਕਿਆਂ ਵਾਲਿਆਂ ਦੇ ਸੇਵਕ ਕਵੀਸ਼ਰੀ ਜਥੇ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ ਕਰਮ ਜਾਗ ਪੇ ਭਗਤ ਦੇ ਮਿਲ ਗਿਆ ਪੂਰਨ ਸੰਤ ਸੇਵਾ ਕਰਦਾ ਗੁਰੂ ਦੀ ਮਿਲ ਜੇ ਖੁਸ਼ੀ ਅਨੰਤ ਮੁਰਸ਼ਦ ਕੋਲੇ ਰਹਿਣ ਲੱਗ ਪਿਆ ਕਰੇ ਰਾਤ ਦਿਨ ਸੇਵਾ ਧੰਨ ਭਾਗ ਗੁਰ ਕਿਰਪਾ ਕੀਤੀ ਤਾਂ ਮਿਲਿਆ ਏ ਮੇਵਾ ਸਹਿਜ ਅਵਸਥਾ ਵਿੱਚ ਮਨ ਆ ਗਿਆ ਮਿਲ ਗਿਆ ਜਦੋਂ ਸਹਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਪਾਣੀ ਤੱਤਾ ਕਰਦਾ ਭਰੇ ਬਾਲਟੇ ਜਲ ਤੱਤੇ ਦੇ ਫੇਰ ਗੁਸਲ ਵਿੱਚ ਧਰਦਾ ਕਹਿੰਦਾ ਕਰ ਲੋ ਗੁਸਲ ਪੀਰ ਜੀ ਬਰਸੇ ਅੰਮ੍ਰਿਤ ਤਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਕਰ ਲੈਂਦੇ ਇਸ਼ਨਾਨ ਗੁਰੂ ਜਦ ਫੇਰ ਜਿਸਮ ਨੂੰ ਪੂੰਜੇ ਹੋਰ ਸ਼ਬਦ ਨਾ ਮੂੰਹੋਂ ਨਿਕਲੇ ਅੱਲਾ ਅੱਲਾ ਗੂੰਜੇ ਸੇਵਾ ਦੇ ਨਾਲ ਸਿਮਰਨ ਰਲ ਗਿਆ ਬਜ ਗਿਆ ਅਜਬ ਨਜ਼ਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਪਿਆਰ ਜਿਵੇਂ ਮਾਂ ਕਰੇ ਬੱਚੇ ਨੂੰ ਉਸੇ ਤਰ੍ਹਾਂ ਸ਼ਿੰਗਾਰੇ ਵਾਲਾਂ ਦੇ ਵਿੱਚ ਤੇਲ ਲਗਾ ਕੇ ਕੰਘੀ ਨਾਲ ਸਵਾਰੇ ਧੋਤੇ ਵਸਤਰ ਪਹਿਨਣ ਦੇ ਲਈ ਦਿਲ ਚੋਂ ਕਰੇ ਇਸ਼ਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਬੈਠਣ ਦੇ ਲਈ ਮੁਰਸ਼ਦ ਖਾਤਰ ਵਧੀਆ ਆਸਣ ਲਾਵੇ ਪੋਲੇ ਨਰਮ ਵਿਛਾ ਕੇ ਵਸਤਰ ਦਿਲ ਵਿੱਚ ਖੁਸ਼ੀ ਮਨਾਵੇ ਨੀਵੀਂ ਪਾ ਕੰਮ ਕਰਦਾ ਰਹਿੰਦਾ ਹਰਦਮ ਪਰੇ ਹੰਗਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਏ ਸੀ ਨਿਤ ਦੀ ਕਿਰਿਆ ਬਿਲਕੁਲ ਨੇਮ ਟੁੱਟਣ ਨਾ ਦੇਵੇ ਕਲਮ
ਹਥੌੜੀ ਦੀ ਸੱਟ ਲਾ ਕੇ ਜੜੇ ਕਾਵਦੇ ਥੇਵੇ ਦੇਵ ਸ਼ੰਦਾ ਦੀਆਂ ਘਰੇ ਕਾੜਤਾ ਘੜਦਾ ਜਿਉਂ ਸੁਨਿਆਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਬੀਤ ਗਏ ਕਈ ਸਾਲ ਬਥੇਰੀ ਸੇਵਕ ਸੇਵਾ ਕੀਤੀ ਖਵਾਜਾ ਕੁਤਬਦੀਨ ਨੇ ਇੱਕ ਦਿਨ ਅਸਲ ਪਰੀਖਿਆ ਲੀਤੀ ਬਾਜੀ ਪਊ ਜਾਣ ਦੀ ਲਾਉਣੀ ਤਾਂ ਹੀ ਮਿਲੂ ਕਨਾਰਾ ਸ਼ਰਧਾ ਨਾਲ ਗੁਰੂ ਦੀ ਖਿਦਮਤ ਕਰਦਾ ਭਗਤ ਪਿਆਰਾ ਜਿਵੇਂ ਜਿਵੇਂ ਬਾਬਾ ਜੀ ਸੇਵਾ ਕਰਦੇ ਗਏ ਅਧਿਆਤਮਕ ਮਾਰਗ ਦੀਆਂ ਮੰਜ਼ਲਾਂ ਦੇ ਰਸਤੇ ਖੁੱਲਦੇ ਗਏ ਧਰਮ ਦੇ ਮਾਰਗ ਤੇ ਚੱਲਣ ਲਈ ਪਹਿਲਾ ਨਿਯਮ ਹੈ ਸੇਵਾ ਸੇਵਾ ਤੋਂ ਬਿਨਾਂ ਗੁਰਮਤ ਦਾ ਹਿਰਦੇ ਵਿੱਚ ਵਾਸਾ ਨਹੀਂ ਹੋ ਸਕਦਾ ਕਿਉਂਕਿ ਆਤਮਾ ਉੱਪਰ ਜਨਮਾਂ ਜਨਮਾਂਤਰਾਂ ਦੇ ਬੁਰੇ ਕਰਮਾਂ ਦੀ ਮੈਲ ਚੜੀ ਪਈ ਹੈ ਸੇਵਾ ਦੇ ਪਾਣੀ ਤੇ ਨਾਮ ਦੇ ਸਾਬਣ ਨਾਲ ਹੀ ਇਹ ਮੈਲ ਦੂਰ ਹੋ ਸਕਦੀ ਹੈ ਭਰੀਆ ਮਤ ਪਾਪਾਂ ਕਹਿ ਸੰਗ ਉਹ ਧੁੱਪੈ ਨਾਵਾਂ ਕਹਿ ਰੰਗ ਸੇਵਾ ਕਰਦਿਆਂ 14 ਸਾਲ ਬੀਤ ਗਏ ਸਮਾਂ ਆ ਗਿਆ ਪ੍ਰੀਖਿਆ ਦਾ ਸਰਦੀ ਦਾ ਮੌਸਮ ਗੁਰੂ ਦੇ ਇਸ਼ਨਾਨ ਲਈ ਜਲ ਗਰਮ ਕਰਨ ਵਾਸਤੇ ਚੁੱਲ੍ਹੇ ਵਿੱਚ ਧੁੱਖ ਦੀ ਪਾਥੀ ਦੱਬ ਕੇ ਬਾਬਾ ਫਰੀਦ ਜੀ ਰਾਤ ਨੂੰ ਸੌਂ ਗਏ ਭਾਣਾ ਵਾਹਿਗੁਰੂ ਦਾ ਬਾਬਾ ਜੀ ਦੀ ਅੱਖ ਲੱਗ ਗਈ ਜ਼ੋਰ ਦਾ ਮੀਂਹ ਵਰਿਆ ਚੁੱਲ੍ਹੇ ਵਿੱਚ ਪਾਣੀ ਪੈ ਕੇ ਅੱਗ ਬੁੱਝ ਗਈ ਜਦੋਂ ਅੱਖ ਖੁੱਲ੍ਹੀ ਤਾਂ ਭਾਣਾ ਵਰਤ ਚੁੱਕਾ ਸੀ ਬਾਬਾ ਜੀ ਦੇ ਨਿਤਨੇਮ ਵਿੱਚ ਕਦੇ ਨਾਂਗਾ ਨਹੀਂ ਪਿਆ ਸੀ ਫਿਕਰ ਪੈ ਗਿਆ ਜੇ ਸਵੇਰੇ ਜਲ ਗਰਮ ਕਰਕੇ ਗੁਰੂ ਦਾ ਇਸ਼ਨਾਨ ਨਾ ਕਰਵਾਇਆ ਤਾਂ ਤੇਰੀ ਸੇਵਾ ਵਿੱਚ ਭੰਗਣਾ ਪੈਜੂ ਉੱਧਰ ਜ਼ੋਰ ਦਾ ਮੀਂਹ ਵਰ ਰਿਹਾ ਸੀ ਬਾਬਾ ਜੀ ਮਨ ਨਾਲ ਵਿਚਾਰਾਂ ਕਰ ਰਹੇ ਨੇ ਫਰੀਦਾ ਗਲੀਆਂ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੋ ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹੋ ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੋ ਮੇਹੋ ਜਾਏ ਮਿਲਾ ਤਿੰਨਾ ਸੱਜਣਾ ਤੇ ਟੁੱਟੋ ਨਾਹੀ ਨੇਹੋ ਮਨਾ ਕਰ ਹੀਲਾ ਚੱਲ ਸਵੇਰ ਹੋਣ ਤੋਂ ਪਹਿਲਾਂ ਅੱਗ ਦਾ ਪ੍ਰਬੰਧ ਕਰੀਏ ਕਹਿਰ ਦੀ ਸਰਦੀ ਵਿੱਚ ਅੱਗ ਦੀ ਭਾਲ ਕਰਦਿਆਂ ਬਾਬਾ ਫਰੀਦ ਜੀ ਸ਼ਹਿਰ ਦੀਆਂ ਗਲੀਆਂ ਵਿੱਚ ਜਿਵੇਂ ਅੱਧੀ ਰਾਤ ਨੂੰ ਗੇੜੇ ਲਾਉਣ ਲੱਗੇ ਹਰਦੇਵ ਕਵੀਸ਼ਰ ਦੇ ਜੱਥੇ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ ਬੁਝ ਗਈ ਅੱਗ ਫਕੀਰ ਦੀ ਬੜਾ ਵਰਤਿਆ ਕਹਿਰ ਹੱਥ ਵਿੱਚ ਮਗਨੀ ਪਕੜ ਕੇ ਫਿਰੇ ਸ਼ਾਨ ਦਾ ਸ਼ਹਿਰ ਅੱਖ ਲੱਗ ਗਈ ਬਾਬੇ ਦੀ ਆ ਗਈਆਂ ਘਟਾਂ ਸਮਾਨੋ ਚੜ ਕੇ ਮੀਂਹ ਵਰ ਗਿਆ ਜੋਰਾਂ ਦਾ ਸੁਣੇ ਨਾ ਬੱਦਲ ਗੱਜਣ ਦੇ ਖੜਕੇ ਅੱਗ ਬੁਝ ਗਈ ਚੁੱਲ੍ਹੇ ਦੀ ਪਾਣੀ ਆਵੜਿਆ ਵਿੱਚ ਵੇੜੇ ਕਿਤੋਂ ਗਣੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਆ ਗਈ ਜਾਗ ਅਚਾਨਕ ਸੀ ਪਾਣਾ ਵਰਤ ਗਿਆ ਜਦ ਰੱਬੀ ਲੱਭਦੇ ਹੱਥ ਚੁੱਲ੍ਹੇ ਚੋਂ ਜਿਕੋ ਸੀ ਪਾਥੀ ਰਾਤ ਦੀ ਦੱਬੀ ਤੂੰ ਲੁੱਟ ਲਿਆ ਫਕਰਾਂ ਨੂੰ ਚੰਦਰੀਏ ਨੀਂਦੇ ਪਾਏ ਬਖੇੜੇ ਕਿਤੋਂ ਅਗਣੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਮਨ ਤਾਰ ਹੌਸਲਾ ਤੂੰ ਮਨ ਤਾਰ ਹੌਸਲਾ ਤੂੰ ਹੁਣ ਨਾ ਇਉਂ ਬੈਠਿਆ ਤੋਂ ਸਰਨਾ ਚੱਲ ਲੱਭੀਏ ਪਾਵਕ ਨੂੰ ਤੜਕੇ ਗੁਸਲ ਗੁਰੂ ਨੇ ਕਰਨਾ ਮੁਰਸ਼ਦ ਇਸ਼ਨਾਨ ਬਿਨਾ ਕਦੇ ਨਾ ਰਾਗ ਖੁਦਾ ਦਾ ਛੇੜੇ ਕਿਤੋਂ ਅਗਣੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਵਾ ਵਗਦੀ ਕੈਰਾਂ ਦੀ ਪੈਂਦੀਆਂ ਕਣੀਆਂ ਦਿਸੇ ਨਾ ਰਸਤਾ ਅੱਗ ਮਿਲ ਜੇ ਜਿੰਦ ਬਦਲੇ ਲਵਾਂ ਲੈ ਜਲਦ ਬਣੇ ਕੰਮ ਸਸਤਾ ਦੇਖਾ ਕਚਰਲ ਜਾਣੀ ਆਊਗੀ ਫੇਰ ਭਲਾ ਕੰਮ ਕਿਹੜੇ ਕਿਤੋਂ ਅਗਣੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਨਗਰੀ ਦੀਆਂ ਗਲੀਆਂ ਦੀ ਭਗਤ ਨੇ ਖਾਕ ਸ਼ਾਂਤੀ ਸਾਰੀ ਕੋਈ ਦਰਦੀ ਮਿਲਿਆ ਨਾ ਕਰੀ ਫਿਰ ਪਿੱਛੇ ਮੁੜਨ ਦੀ ਤਿਆਰੀ ਲੈ ਬਖਸ਼ ਮਾਲਕਾ ਤੂੰ ਲੈ ਬਖਸ਼ ਮਾਲਕਾ ਤੂੰ ਚੱਲੇ ਡੁੱਬਤਾ ਰਿਆਸ ਦੇ ਬੇੜੇ ਕਿਤੋਂ ਅਗਣੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਫਿਰ ਵਾਪਸ
ਵਾਪਸ ਮੁੜਦੇ ਨੂੰ ਦਿਸ ਗਿਆ ਜਗ ਦਾ ਸਵਾਰੇ ਦੀਵਾ ਇਥੋਂ ਅੱਗ ਮਿਲ ਜੂਗੀ ਸ਼ੱਕਰ ਗੰਜ ਹੋ ਗਿਆ ਖੁਸ਼ੀ ਵਿੱਚ ਖੀਵਾ ਖੜ ਹੇਠ ਚਬਾਰੇ ਦੇ ਮਾਰ ਕੇ ਵਾਜਾਂ ਸੁਣਾਉਂਦਾ ਚੇੜੇ ਕਿਤੋਂ ਅਗਨੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਹਰ ਦੇਵ ਕਵੀਸ਼ਰ ਦੀ ਹਰ ਦੇਵ ਕਵੀਸ਼ਰ ਦੀ ਵਾਜ ਸੁਣ ਖੁੱਲ ਗਈ ਉੱਪਰਲੀ ਤਾਕੀ ਲੱਦੀ ਖੜੀ ਸੁੰਦਰਤਾ ਦੀ ਭਗਤ ਨੂੰ ਕਰੇ ਇਸ਼ਾਰਾ ਕਾਕੀ ਚੜ ਆ ਜਾ ਸੀੜੀਆਂ ਤੋਂ ਬਿਰਦ ਹੋ ਕੈਸੇ ਬਣ ਜਸ ਹੇੜੇ ਕਿਤੋਂ ਅਗਨੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਕਿਤੋਂ ਅਗਨੀ ਮਿਲ ਜਾਵੇ ਸ਼ਹਿਰ ਵਿੱਚ ਫਿਰੇ ਮਾਰਦਾ ਗੇੜੇ ਜ਼ਿੰਦਗੀ ਦਾ ਪਲ ਪਲ ਕੀਮਤੀ ਸੀ ਸਵੇਰ ਹੋਣ ਤੋਂ ਪਹਿਲਾਂ ਬਾਬਾ ਜੀ ਆਪਣੇ ਗੁਰੂ ਦੀ ਨਜ਼ਰ ਵਿੱਚ ਪ੍ਰਵਾਨ ਚੜ੍ਹਨਾ ਚਾਹੁੰਦੇ ਸਨ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਸਾਰਾ ਸ਼ਹਿਰ ਰਾਤ ਦੀ ਰਾਣੀ ਦੀ ਬੁੱਕਲ ਵਿੱਚ ਸੁੱਤਾ ਗਰਮ ਵਸਤਰਾਂ ਦਾ ਨਿੱਘ ਮਾਣ ਰਿਹਾ ਸੀ ਪਰ ਜਿਨ੍ਹਾਂ ਦੇ ਆਸਾਂ ਦੇ ਬਾਗ ਉੱਜੜ ਰਹੇ ਹੋਣ ਉਹਨਾਂ ਨੂੰ ਚੈਨ ਕਿੱਥੇ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ ਨਿਹੋ ਵਾਲੇ ਨੈਣਾਂ ਦੀ ਨੀਂਦਰ ਉਹ ਦਿਲੇ ਰਾਤ ਪਏ ਵਹਿੰਦੇ ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ ਵਸਲੋਂ ਉਰੇ ਮਕਾਮ ਨਾ ਕੋਈ ਸੋ ਚਾਲ ਪਏ ਨਿਤ ਰਹਿੰਦੇ ਅਖੀਰ ਇੱਕ ਚਵਾਰੇ ਵਿੱਚ ਜਗਦਾ ਹੋਇਆ ਦੀਵਾ ਬਾਬਾ ਜੀ ਦੇ ਨਜ਼ਰੀ ਪਿਆ ਬਾਬਾ ਜੀ ਨੇ ਉਸ ਘਰ ਦੀ ਡਿਉੜੀ ਤੇ ਜਾ ਕੇ ਆਵਾਜ਼ਾਂ ਮਾਰੀਆਂ ਸੱਜਣੋ ਜਰਾ ਗੌਰ ਕਰਿਓ ਇਹ ਘਰ ਕਿਸੇ ਇੱਜ਼ਤਦਾਰ ਬੰਦੇ ਦਾ ਘਰ ਨਹੀਂ ਸੀ ਇਹ ਤਾਂ ਕੋਲਿਆਂ ਦੀ ਉਹ ਖਾਨ ਸੀ ਜਿੱਥੋਂ ਲੰਘਣ ਵਾਲਾ ਕਾਲਸ ਦੇ ਧੱਬਿਆਂ ਤੋਂ ਬਚ ਨਹੀਂ ਸਕਦਾ ਚਵਾਰੇ ਦਾ ਬੂਹਾ ਖੁੱਲਿਆ ਸੁੰਦਰ ਕਾਇਆ ਚੜ੍ਹਦੀ ਅਵਸਥਾ ਇੱਕ ਨੌਜਵਾਨ ਮਟਿਆਰ ਲੜਕੀ ਨੇ ਚਵਾਰੇ ਤੋਂ ਹੇਠਾਂ ਦੇਖਿਆ ਇੱਕ ਬਜ਼ੁਰਗ ਫਕੀਰ ਬੂਹੇ ਤੇ ਖੜਾ ਨਜ਼ਰ ਆਇਆ ਉਸ ਕੋਠੇ ਵਾਲੀ ਵੇਸਵਾ ਨੂਰਾ ਨੇ ਜਿਵੇਂ ਬਾਬਾ ਫਰੀਦ ਜੀ ਨੂੰ ਤੀਰਾਂ ਤੋਂ ਤਿੱਖੇ ਸਵਾਲ ਕਰਨੇ ਸ਼ੁਰੂ ਕੀਤੇ ਦਾਸ ਹਰਦੇਵ ਸਿੰਘ ਅਮਰਜੀਤ ਸਿੰਘ ਸਾਹੋ ਕੇ ਸਖਜੀਤ ਸਿੰਘ ਰਾਜ ਬਹਾਦਰ ਸਿੰਘ ਲਾਲਬਾਈ ਵਾਲਿਆਂ ਦੇ ਕਵੀਸ਼ਰੀ ਜਥੇ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ ਸੁਣ ਬਾਬੇ ਦੀ ਬੇਨਤੀ ਨੂਰਾਂ ਕਰੇ ਸਵਾਲ ਕੀ ਮਜਬੂਰੀ ਫਕਰੋ ਬਦਲ ਖੜੋ ਤੇ ਚਾਲ ਸ਼ੱਕਰਗੰਜ ਨੂੰ ਨੂਰਾਂ ਪੁੱਛਦੀ ਕਰ ਦਿਓ ਤੁਸੀਂ ਨਵੇੜਿਆਂ ਨੂੰ ਅੱਧੀ ਰਾਤ ਕਹਿਰ ਦੀ ਸਰਦੀ ਕਾਤੋ ਮਾਰਿਆ ਗੇੜਿਆਂ ਨੂੰ ਕੀ ਲੈ ਕੇ ਹੋ ਮਨ ਵਿੱਚ ਆਏ ਦੱਸੋ ਮਾਜਰੇ ਸਾਰੇ ਨੂੰ ਕਿਉਂ ਮੱਲਿਆ ਤੁਸੀਂ ਬਾਬਾ ਜੀ ਆ ਨਰਕ ਕੋਰ ਦੇ ਦੁਆਰੇ ਨੂੰ ਇੱਜ਼ਤਦਾਰ ਕਰਾਣਾ ਸਾਨੂੰ ਭੁੱਲ ਕੇ ਕਦੇ ਬੁਲਾਉਂਦਾ ਨਹੀਂ ਕਸਤੂਰੀ ਦਾ ਗਾਕ ਹਿੰਗ ਦੀ ਹੱਟੀ ਭੁੱਲ ਕੇ ਆਉਂਦਾ ਨਹੀਂ ਬਿਰਦ ਅਵਸਥਾ ਸਮਝ ਨਹੀਂ ਆਉਂਦੀ ਇਹ ਕੀ ਕਰਦੇ ਕਾਰੇ ਨੂੰ ਕਿਉਂ ਮੱਲਿਆ ਤੁਸੀਂ ਬਾਬਾ ਜੀ ਆ ਨਰਕ ਕੋਰ ਦੇ ਦੁਆਰੇ ਨੂੰ ਤੁਹਾਡੇ ਵਰਗੇ ਪੁਰਸ਼ ਸਿਆਣੇ ਸਾਡੇ ਬਣਨ ਪਰਾਉਣੇ ਨਾ ਹੁੰਦੇ ਦਾਗ ਬਦੀ ਦੇ ਲੱਗੇ ਸੌਖੇ ਫੇਰ ਮਟਾਉਣੇ ਨਾ ਦਾਮਨ ਦਿਓ ਲਬੇੜ ਗੰਦਗੀ ਇਥੋਂ ਕਰਿਓ ਕਿਨਾਰੇ ਨੂੰ ਕਿਉਂ ਮੱਲਿਆ ਤੁਸੀਂ ਬਾਬਾ ਜੀ ਆ ਨਰਕ ਕੋਰ ਦੇ ਦੁਆਰੇ ਨੂੰ ਹਿੰਦੂ ਹੱਜ ਕਰਨ ਨਾ ਜਾਂਦੇ ਸਿਆਣੇ ਲੋਕ ਬਤਾਉਂਦੇ ਆ ਮੁਸਲਮਾਨ ਕਦੇ ਨਾ ਭੁੱਲ ਕੇ ਨਹਾਉਣ ਗੰਗਾ ਦੇ ਨਹਾਉਂਦੇ ਆ ਦੋਵੇਂ ਦਿਲ ਤੋਂ ਮਾੜਾ ਸਮਝਣ ਆਪਣਾ ਨਿਜਮ ਵਸਾਰੇ ਨੂੰ ਕਿਉਂ ਮੱਲਿਆ ਤੁਸੀਂ ਬਾਬਾ ਜੀ ਆ ਨਰਕ ਕੋਰ ਦੇ ਦੁਆਰੇ ਨੂੰ ਮਿਲਦੇ ਨਹੀਂ ਅਸੂਲ ਆਪਣੇ ਇਹ ਗੱਲ ਸਮਝੋ ਫਕਰ ਹੋ ਬਈ ਭੌਰੇ ਰੂੜੀ ਤੇ ਨਾ ਬੈਠਣਾ ਹਮ ਖਿਆਲਾਂ ਨਾਲ ਟੱਕਰੋ ਬਈ ਬਿਨਾਂ ਸੋਚਿਆ ਜੇ ਕੰਮ ਕਰੀਏ ਚੱਲਣਾ ਪਵੇ ਕਸਾਰੇ ਨੂੰ
क्यों मलिया तुसी बाबा जिया नरक कोर दे द्वारे नो बेफिकरे हो सुते लोकी थोनू कम जरूरी की हट काम दीते चले आगे है थोड़ी मजबूरी की ओ दे दो असल सफाई मैनू समझ सका वरतारे नू क्यों मल्या तुसी बाबा जिया नरक कोर दे द्वारे नू इतिहास बुकल विच सांभ लऊगा थोड़े दिते जवाबा नो हर देव कवि शरहाल समें दा लिख लिख भरू किताबां बाबू जी दे शिष गाउणगे ओदे छंद अचारे नू क्यों मल्या तुसी बाबा जिया नरक कोर दे द्वारे नू बाबा जी तुहाडी ए अवस्था ते फकीरी लिबास आ साडा बूहा मलण दे योग नहीं क्योंकि इत्थे तां नरकां दे टिकट मिलदे आ सेज सोहनी चंदन चोआ नरक घोर का द्वार बाबा जी फुलां दी खुशबू लैण वाला भौरा रूड़ी वल क्यों आ गया कस्तूरी दे गाक नूं हिंग दी हट्टी ते कैड़ी मजबूरी खिच के लै आई रूहानी रंग विच रंगी तुहाडी आत्मा मैनू फिट गई लगदी है वेसला नूरां ने सवालां दी झड़ी ला दित्ती पर दृढ़ इरादे दे मालक अपने रास्ते तो थिड़क्या नहीं करदे भगत ने जवाब दिता बेटा जो तेरे दिल विच है ओ साडा निशाना नहीं माड़े बंदे विच भी बड़े गुण होया करदे ने मैनू अग दी मजबूरी तेरे दर ते खिच के ले आई बेटा मैं अपने गुरु दा दिन चढ़न तो पहला जल गर्म करके इशनान करवाउणा है मीह ने मेरी अग बुझा दित्ती जे तेरे कोल अग है तां सानू खाली ना मोड़ कहिंदी बाबा जी इत्थे तां हर एक चीज विकाऊ है इत्थों तक साडा बदन भी मुल विकदा है अग दी गल की जो कहोगे मिलेगा पर कीमत तार के वेसवा नूरा जिवे अग दा मुल मंगन लगी सूबेदार साहब दे शिगिरदा वालों इउं बेनती कीती जा रही है अग दी की गल फकरो मिलजू वस्तु कुल मुफ्त मिलू कोई चीज ना पौ तारना मुल ओ सुन बाबे दी बेनती सी नूरा हसदी सब दी इच्छा पूर दे जो साडे वसदी हां जी वसदी ओ मुंह दे सच्ची कह दिए ना गल लकाउंदे ले जो कीमत तार के जो वस तू चाउंदे ओ मुफ्त चीज ना किसे नू असी बिलकुल दिंदे पावे करे तारीफ ते पावे कोई निंदे हां जी निंदे ओ लाभहान नू सोच के ना समा गवाउंदे ले जो कीमत तार के जो वस तू चाउंदे साडी नजर च आदमी सब इको जैसे किसे नाल ना दोस्ती है सब कुछ पैसे हां जी पैसे ओ बंदे नंग मलंग नू ना मूल बलाउंदे ले जो कीमत तार के जो वस तू चाउंदे ओ छड के सारा शहर क्यों तुसी इधर आए लगदा है थोड़े संत जी है मन ललचाए हां ललचाए ओ कानू टिक्का बदी दा मथे ते लाउंदे ले जो कीमत तार के जो वस तू चाउंदे मैनू थोड़े कोल ना कोई लगदा तेला मैनू थोड़े कोल ना कोई दिसदा तेला किसे पखंडी साध दा तू लगदा चेला हां वे चेला ओ भेख तार के मकर दा क्यों जाल बछाउंदे ले जो कीमत तार के जो वस तू चाउंदे जे मन थोड़े सच है नहीं कोई बहाना
अग लै जो मुल तार के दे आखदा आना हां जी आना ओ जानवर के गुरु तो शश खुशी मनाउंदे लै जो कीमत तार के जो बस तू चाउंदे ओ सुन के गल तवैफ दी बाबा जी आ दे देइए आना युकर के हथ कर द फड़ा दे लिया फड़ा दे देव कहेला देर ना दिन चढ़ दे आउंदे ले जो कीमत तार के जो वस्तु चाउंदे माया की ते फकीरी की फकीर लोग दुनियादारी दे अडंबरां विच नहीं फसदे ओ तां अपने तन दे कपड़े भी बोझ समझदे ने पर अजकल दे नाम तरीक फकीरां दा हाल देखो अपनी अपनी वखरी दुनिया वसा के लोकां नूं रब दे नां ते लुट रहे ने। खैर बाबा जी कहन लगे धीए साडे कोल तां इक आना भी नहीं। कहिंदी बाबा जी जे दुनियावी आना नहीं तां अपनी खब्बी अख दा आना कढ के दे दिओ ते अग लै जाओ। लग गई कसौटी पूरे गुरु दी कबीर कसौटी राम की झूठा टिके ना कोए राम कसौटी सो सह जो मर जीवा होए पहला मरन कबूल जीवन की छड आस हो सबना की रेणका तो आओ हमारे पास जिन्ना अपना आप गुरु नू समर्पण कर दिता होवे उन्हां ने अखां बचा के की करनिया ने। बाबा जी नू ए सौदा बड़ा सस्ता जापिया कहिंदे बेटा लिया फिर कोई चाकू जां करद वेसला नूरा ने तेज धार वाली छुरी बाबा जी दे हथ फड़ा दिती। अपने गुरु नू याद करदिया जिवें बाबा फरीद जी ने अपनी खब्बी अख दा आना कढ के वेसवा दी तली ते टकाया कली तर्ज विच इउं बेनती कीती जा रही है। चाकू लिया दे बेटिए बहुती ना कर देर देवा आना उकर के सतगुर कर दू मेरा ओ नूरा कर द चमक दी बाबे हाथ फड़ाती सी करके याद खुदा नू बाबा छुरी चलावे थर थर कंबन लगगी वेख फकर दे आने अखियों नीर डोल दी सी डाडी पछतावे ऐसा नेक पुरश ता जग विच विरला लभदा है मुर्शद खातर जेड़ा अपना आप गवावे पट्टी बनती ओने लिया के कपड़ा मलमल हल्दी तेल सरों दा उत्ते लेप लगावे अगदी मगनी पर के तुरत फड़ाती नूरा ने सच आखा पहुंचो मुर्शद कोले देरी ना हो जावे जो मुर्शद कोले देरी ना हो जावे मिल गई अगनी बाबा आउंदा परिया खुशियां दा पानी गर्म करन लई चुल्ले अग मचावे सी जल गर्म करिया व्या रखते पर के बालटे उठ अशनान सोद लो मुर्शद ताई जगावे शनान पीर दे लाली आ गई चेहरे ते सच आखा तन मन खिड़ गया आलस बिल्कुल नेड़ न आवे तन मन खिड़ गया आलस बिल्कुल नेड़ न आवे सजदा कर मक्के वल पीर नमाज गजारदा लग गई लेव मालक नाल फेर समाधि लावे चूक दिया दिन चढ़ गया चानन हो गया सी अखियां खोल गुरु जी शशनु पास बलावेंगे पट्टियां बनिया अखते की गल होगी पुत्रावेंगे जखमह तेरी अखते सानू दर्द सतावेंगे नीवी पाके उत्तर दिता रब दे प्यारे ने विच डरे किते ना मुर्शद बुरा मनावेंगे एदा आई आय खरा तड़क जी पैंदी सी सच आखा हल्दी तेल सरों दा लाया दर्द हटावेंगे हल्दी तेल सरों दा लाया दर्द हटावेंगे कहे हर देव
ਤੁਸੀਂ ਨਾ ਸਤਿਗੁਰ ਬਿਲਕੁਲ ਫਿਕਰ ਕਰੋ ਕਹੇ ਹਰ ਦੇਵ ਤੁਸੀਂ ਨਾ ਸਤਿਗੁਰ ਬਿਲਕੁਲ ਫਿਕਰ ਕਰੋ ਨਿਉ ਨਿਉ ਸਜਦੇ ਕਰਦਾ ਚਰਨੀ ਸੀਸ ਨਵਾਵੇ ਨਿਉ ਨਿਉ ਸਜਦੇ ਕਰਦਾ ਚਰਨੀ ਸੀਸ ਨਵਾਵੇ ਤਨ ਸ਼ੱਕਰ ਗੰਜ ਪਿਆਰਾ ਜੀ ਮਰੀਅਮ ਦੀ ਅੱਖ ਦਾ ਤਾਰਾ ਜੀ ਮੁਰਸ਼ਦ ਲਈ ਆਪਾ ਵਾਰ ਦਿੱਤਾ ਤਾਹੀ ਰਾਜਮਾ ਗੁਰੂ ਨੇ ਪਿਆਰ ਦਿੱਤਾ ਸਤਿਆ ਰਖਤਾਰ ਜੂ ਉਹ ਦਾਸਾਂ ਦੀ ਬੇਨਤੀ ਸੰਗਤੇ ਗੱਜ ਕੇ ਕਹਿ ਦਿਓ ਵਾਹਿਗੁਰੂ ਲਹੂ ਨਾਲ ਲੱਥ ਪੱਥ ਆਨਾ ਦੇਖ ਕੇ ਨੂਰਾਂ ਦੀਆਂ ਤਾਹਾਂ ਨਿਕਲ ਗਈਆਂ ਇਹਦੀ ਆਤਮਾ ਲਾਹਣਤਾਂ ਪਾਉਣ ਲੱਗੀ ਪਾਪਣੇ ਤੂੰ ਤਾਂ ਪਹਿਲਾਂ ਹੀ ਗਨਾਹਾਂ ਦੀ ਪੰਡ ਸੀ ਆ ਰੱਬ ਦੇ ਪਿਆਰੇ ਦਾ ਦਿਲ ਦਿਖਾ ਕੇ ਨਰਕਾਂ ਦਾ ਟਿਕਟ ਖਰੀਦ ਲਿਆ ਹਲਦੀ ਤੇ ਸਰੋਂ ਦੇ ਤੇਲ ਦਾ ਲੇਪ ਬਣਾ ਕੇ ਅੱਖ ਤੇ ਪੱਟੀ ਬੰਨ ਦਿੱਤੀ ਅੱਗ ਦੀ ਮਗਣੀ ਦੇ ਕੇ ਕਹਿੰਦੀ ਮਹਾਤਮਾ ਜੀ ਮਾਫ਼ ਕਰਿਓ ਮੈਂ ਭਾਗੀ ਬਹੁਤ ਭਾਰੀ ਜ਼ੁਲਮ ਕਰ ਬੈਠੀ ਪਰ ਭਗਤਾਂ ਦੀ ਚਾਲ ਦੇਖੋ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰਾ ਘੁੰਮ ਆਪ ਨੜਾ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ ਕਹਿੰਦੇ ਧੀਏ ਤੂੰ ਕੋਈ ਪਾਪ ਨਹੀਂ ਕੀਤਾ ਹੋ ਸਕਦਾ ਤੇਰੇ ਕਾਰਨ ਮੈਂ ਆਪਣੇ ਗੁਰੂ ਦੀ ਨਜ਼ਰ ਵਿੱਚ ਪ੍ਰਵਾਨ ਚੜ ਜਾਵਾਂ ਅੱਗ ਲਿਆ ਕੇ ਬਾਬਾ ਜੀ ਨੇ ਜਲ ਗਰਮ ਕਰਕੇ ਗੁਰੂ ਦਾ ਇਸ਼ਨਾਨ ਕਰਵਾਇਆ ਦਿਲ ਚੜਿਆ ਪੀਰ ਦੀ ਸਮਾਧੀ ਖੁੱਲੀ ਆਵਾਜ਼ ਮਾਰੀ ਪੁੱਤਰ ਫਰੀਦਿਆ ਅੱਜ ਦੂਰੋਂ ਦੂਰੋਂ ਗੱਲਾਂ ਕਰਦਾ ਨਜ਼ਰ ਨਾਲ ਨਜ਼ਰ ਨਹੀਂ ਮਿਲਾਉਂਦਾ ਕੀ ਗੱਲ ਹੋ ਗਈ ਕਹਿੰਦਾ ਜੀ ਕੁਝ ਨਹੀਂ ਪੱਟੀ ਦੇਖ ਕੇ ਗੁਰੂ ਜੀ ਕਹਿੰਦੇ ਭਲਿਆ ਮਾਨਸਾ ਰਾਤ ਤਾਂ ਚੰਗਾ ਭਲਾ ਸੀ ਆ ਰਾਤੋ ਰਾਤ ਕੀ ਖੱਟੀ ਖੱਟ ਲਈ ਆਪਣੀ ਅੱਖ ਤੇ ਪੱਟੀ ਕਿਉਂ ਬੰਨੀ ਹੈ ਕਹਿੰਦਾ ਜੀ ਅੱਖ ਆਈ ਹੈ ਭਾਵ ਅੱਖ ਦੁਖਣੀ ਆਈ ਹੈ ਕਹਿੰਦੇ ਫਰੀਦਿਆ ਸੱਚੋ ਸੱਚ ਦੱਸ ਕਹਿੰਦਾ ਜੀ ਅੱਖ ਆਈ ਹੈ ਇਹ ਆ ਸੱਚੇ ਭਗਤ ਦੀ ਨਿਸ਼ਾਨੀ ਮਤ ਹੁੰਦੇ ਹੋਏ ਇਆਣਾ ਤਾਣ ਹੁੰਦੇ ਹੋਏ ਨਿਤਾਣਾ ਅਣਹੋਂਦਾ ਆਪ ਵੰਡਾਏ ਕੋ ਐਸਾ ਭਗਤ ਸਦਾਏ ਭਗਤ ਦਾ ਸਿਦਕ ਵੇਖ ਕੇ ਗੁਰੂ ਮਿਹਰਬਾਨ ਹੋ ਗਿਆ ਕਹਿੰਦੇ ਫਰੀਦਿਆ ਆਈਆਂ ਅੱਖਾਂ ਨੀ ਬੰਨੀ ਦੀਆਂ ਅੱਖਾਂ ਤਾਂ ਗੰਗਾ ਵੱਜਦੀਆਂ ਨੇ ਜੇ ਅੱਖ ਆਈ ਆ ਤਾਂ ਖੋਲ ਦੇ ਪੱਟੀ ਬਾਬੇ ਫਰੀਦ ਦੇ ਗੁਰੂ ਨੇ ਜਿਵੇਂ ਆਪਣੇ ਭਗਤ ਤੇ ਮਿਹਰਾਂ ਦੀ ਬਰਸਾਤ ਕੀਤੀ ਹਰਦੇਵ ਕਵੀਸ਼ਰ ਦੀ ਕਲਮ ਤੋਂ ਜਥੇ ਵੱਲੋਂ ਇਉਂ ਬੇਨਤੀ ਕੀਤੀ ਜਾ ਰਹੀ ਹੈ ਤੂੰ ਗੱਲ ਸੱਚੀ ਆਖਦਾ ਮੁਰਸ਼ਦ ਬੋਲ ਸੁਣਾਉਣਾ ਪੱਟੀਆਂ ਆਈਆਂ ਅੱਖਾਂ ਤੇ ਕੌਣ ਭਲਾ ਦੱਸ ਲਾਉਣਾ ਉਹ ਪੀਰ ਕਹਿੰਦਾ ਰੱਤੀ ਦਾ ਬਣਾ ਮੈਂ ਤੋਲਾ ਤੂੰ ਨਿਕਾਲਿਆ ਚਲਾ ਕਦੀ ਦਾ ਪਾਲਾ ਪੋਲਾ ਤੂੰ ਆਖੀ ਰਾਤੋ ਰਾਤ ਖੱਟ ਲਈਆਂ ਖੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਪਹਿਲਾਂ ਵਾਂਗ ਬੋਲੇ ਨਾ ਪਾਰੇ ਮਾਂ ਬੋਲਾ ਤੂੰ ਚੱਕ ਮੂਹਿਆ ਤਾਂ ਗੁੱਜੇ ਭੇਤ ਖੋਲਾ ਤੂੰ ਅੱਧੀ ਰਾਤ ਲਾਈਆਂ ਜੋ ਪਾਰੇ ਮਾਂ ਅੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਆ ਗਿਆ ਬੱਦਲ ਅੱਧੀ ਰਾਤੀ ਚੜ ਕੇ ਪਾਥੀ ਨੂੰ ਬਜਾ ਗਿਆ ਪਾਣੀ ਚੁੱਲੇ ਵੜ ਕੇ ਲਵ ਦਾ ਅਗਨ ਫਿਰੇ ਮਾਰ ਛੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਉੱਤੋਂ ਠੰਡ ਪੈਂਦੀ ਵਾਰ ਤੌਂਦੀ ਕੈਰ ਸੀ ਡਿੱਗੇ ਆਸ ਪਾਲ ਗਿਆ ਤਿਲਕ ਪੈਰ ਸੀ ਪੀੜਾ ਪੁੱਲ ਸ਼ਹਿਰ ਵੱਲ ਛੂਟਾਂ ਵੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਕਾਵਾਂ ਦੀ ਦੁਕਾਨ ਮੂਹਰੇ ਖੜਾ ਜਾ ਕੇ ਸੀ ਅਸੀਂ ਵੀ ਖੜੋਤੇ ਤੇਰੇ ਪਿੱਛੇ ਆ ਕੇ ਸੀ ਵੇਸ਼ਵਾ ਦੇ ਬੂਹੇ ਖੜਕਾਈਆਂ ਫੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਕੱਢ ਕੇ ਕਾਰਦ ਨਾਲ ਆਨਾ ਧਾਰਤਾ ਅਸੀਂ ਤੈਨੂੰ ਪਾਸਾਇਆ ਗਜ਼ਾਮੋ ਕਰਤਾ ਅੱਲਾ ਪਾ ਕਰਮਤਾ ਤੁਸਾਂ ਤੇ ਸੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਦਿਨ ਰਾਤ ਰਹਿੰਦਾ ਜੀ ਦੇ ਗਾਣਾ ਗਾਉਂਦਾ ਸੀ ਮੈਂ ਲੱਗੀ ਸਗਾਤ ਜੋ ਚੇਰਾਂ ਦਾ ਚਾਹੁੰਦਾ ਸੀ ਇੱਕ ਹੋਈਆਂ ਰੂਹਾਂ ਦੋ ਵਜੋਗ ਫੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਸਾਡੀ ਕਾਰਾ ਮਾਤ ਸਾਂਭ ਲੈ ਤਮਾਮ
ਤੂੰ ਆਪ ਤਾਰਿਆ ਹੋਰਾਂ ਨੂੰ ਜਪਾ ਦੇ ਨਾਮ ਤੂੰ ਜਾ ਕੇ ਪਾਕ ਪਟਨ ਚਲਾ ਦੇ ਹੱਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਸੂਬੇਦਾਰ ਦਾਸ ਨੂੰ ਲਗਾਈਆਂ ਥਾਪੀਆਂ ਤਾਹੀ ਹਰ ਦੇਵਾ ਹੁਣ ਲਿਖੇ ਕਾਪੀਆਂ ਰਾਜਾ ਸੁਖੇਰੀ ਜਲਾ ਪੋਏ ਮਾਰਟੀਆਂ ਆਈਆਂ ਅੱਖਾਂ ਉੱਤੇ ਨਾ ਵੱਜਣ ਪੱਟੀਆਂ ਗੁਰੂ ਜੀ ਕਹਿਣ ਲੱਗੇ ਫਰੀਦਿਆ ਅਸੀਂ ਰਾਤ ਤੇਰੇ ਅੰਗ ਸੰਗ ਸੀ ਤੂੰ ਪ੍ਰੀਖਿਆ ਵਿੱਚੋਂ ਪਾਸ ਹੋ ਗਿਆ ਜੇ ਅੱਖ ਆਈ ਹੈ ਤਾਂ ਪੱਟੀ ਖੋਲ ਦੇ ਬਾਬਾ ਜੀ ਨੇ ਪੱਟੀ ਖੋਲੀ ਤਾਂ ਉਹ ਅੱਖ ਉਸੇ ਤਰ੍ਹਾਂ ਕਾਇਮ ਸੀ ਬਾਬਾ ਜੀ ਦੇ ਗਿਆਨ ਦਾ ਨੇਤਰ ਖੁੱਲ ਗਿਆ ਗਿਆਨ ਅੰਜਨ ਗੁਰ ਦੀਆ ਅਗਿਆਨ ਅਨੇਰ ਬਨਾਸ ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ ਹੁਣ ਉਸ ਅੱਖ ਵਿੱਚੋਂ ਚਾਰੇ ਪਾਸੇ ਵਾਹਿਗੁਰੂ ਅੱਲਾ ਪਰਮਾਤਮਾ ਹੀ ਨਜ਼ਰ ਆਉਣ ਲੱਗਾ ਇਤੈ ਉਤੈ ਘਟ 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 ਤੂੰ ਹੀ ਮੋਹਣਾ ਭਾਗਾਂ ਵਾਲਿਓ ਆਓ ਗੁਰਮਤ ਦੇ ਧਾਰਨੀ ਹੋ ਕੇ ਗੁਰਬਾਣੀ ਦੇ ਆਸ਼ੇ ਅਨੁਸਾਰ ਚੱਲ ਕੇ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰਕੇ ਬਾਬਾ ਫਰੀਦ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੀਏ ਇੰਨੀ ਸੇਵਾ ਕਰਦੇ ਹੋਏ ਸੰਗਤਾਂ ਦੇ ਦਾਸ ਹਰਦੇਵ ਸਿੰਘ ਅਮਰਜੀਤ ਸਿੰਘ ਸਾਹੋਕੇ ਰਾਜ ਸਿੰਘ ਸੁਖਜੀਤ ਸਿੰਘ ਪਿੰਡ ਲਾਲਬਾਈ ਤਹਿਸੀਲ ਗਿੱਦੜਵਾਹਾ ਜ਼ਿਲ੍ਹਾ ਮੁਕਤਸਰ ਵਾਲਿਆਂ ਦਾ ਕਵੀਸ਼ਰੀ ਜੱਥਾ ਖਿਮਾ ਦਾ ਜਾਚਕਾ ਅਸੀਂ ਧੰਨਵਾਦੀ ਹਾਂ ਜਥੇਦਾਰ ਜਗਮੇਲ ਸਿੰਘ ਜੀ ਬਾਜਕ ਵਾਲਿਆਂ ਦੇ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਭੁੱਲਾਂ ਚੁੱਕਾਂ ਦੀ ਦਿਓ ਮਾਫ਼ੀ ਗੱਜ ਕੇ ਫਤਿਹ ਬੁਲਾਓ ਵਾਹ